ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਰਚ 14 ਗੁਰੂ ਹਰ ਰਾਏ ਪਾਤਸ਼ਾਹ ਦਾ ਗੁਰਗੱਦੀ ਦਿਵਸ ਹੈ। ਇਸ ਦਿਨ ਨੂੰ ਸਿੱਖ ਵਾਤਾਵਰਨ ਦਿਵਸ ਦੇ ਤੌਰ ਦੇ ਉੱਤੇ ਮਨਾਉਣ ਦੀ ਜਿਹੜੀ ਇਹ ਪ੍ਰਥਾ ਈਕੋ ਸਿੱਖ ਵੱਲੋਂ 2010 ਦੇ ਵਿੱਚ ਸ਼ੁਰੂ ਕੀਤੀ ਗਈ ਸੀ। ਇਸ ਦਾ ਮਕਸਦ ਇਹ ਹੈ ਕਿ ਜਿਹੜਾ ਇੰਪੋਰਟੈਂਟ ਮੈਸੇਜ ਸਾਨੂੰ ਗੁਰੂ ਹਰ ਰਾਏ ਪਾਤਸ਼ਾਹ ਨੇ ਦਿੱਤਾ ਸੀ ਕਈ ਸੌ ਸਾਲ ਪਹਿਲਾਂ, ਅਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਦਿੱਤਾ ਸੀ, ਪਵਣ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਇਸ ਨੂੰ ਅਸੀਂ ਅਮਲੀ ਰੂਪ ਕਿਸ ਤਰ੍ਹਾਂ ਦੇਈਏ। ਸੋ ਤੁਸੀਂ ਕੁਝ ਕਦਮ ਚੁੱਕ ਸਕਦੇ ਹੋ। ਮਾਰਚ 14 ਨੂੰ ਪਹਿਲਾਂ ਤੁਸੀਂ ਆਪਣੇ ਗੁਰਦੁਆਰਾ ਗੁਰੂ ਘਰ ਦੇ ਵਿੱਚ ਗ੍ਰੀਨ ਦੀਵਾਨ ਸਜਾ ਸਕਦੇ ਹੋ, ਜਿਹਦੇ ਵਿੱਚ ਨੇਚਰ ਬੇਸਡ ਗੁਰਬਾਣੀ ਦੇ ਸ਼ਬਦ ਨੇ, ਜਿਸ ਤਰ੍ਹਾਂ ਦੇਖ ਫੁੱਲ ਫੁੱਲ ਫੁੱਲੇ, ਅਹੰਗ ਤਿਆਗ ਤਿਆਗੇ, ਬਲਹਾਰੀ ਕੁਦਰਤ ਵਸਿਆ, ਤੇਰਾ ਅੰਤ ਨਾ ਜਾਈ ਲਖਿਆ, ਨਾਨਕ ਹਰੇ ਨ ਸੁਖਈ, ਜਾਂ ਹੋਰ ਕਿੰਨੇ ਹੀ ਸੈਂਕੜੇ ਹੀ ਸ਼ਬਦ ਗੁਰੂਆਂ ਨੇ ਉਚਾਰੇ ਨੇ ਸਾਡੇ ਲਈ, ਕਿ ਸਾਡੀ ਮਾਨਸਿਕਤਾ ਦੇ ਵਿੱਚ ਇਹ ਅਹਿਸਾਸ ਆ ਸਕੇ ਕਿ ਅਸੀਂ ਜੇ ਜੀਵਨ ਦੇ ਵਿੱਚ ਜਿਉਣਾ ਹੈ ਅਤੇ ਜਿਹੜੀ ਸਾਡੀ ਕੁਦਰਤ ਹੈ ਉਹਦੇ ਨਾਲ ਸਾਡਾ ਜਿਹੜਾ ਸੰਬੰਧ ਹੈ ਉਹ ਇੱਕ ਪੋਜ਼ਿਟਿਵ ਸੰਬੰਧ ਹੋਵੇ, ਨਾ ਕਿ ਜਿਸ ਤਰ੍ਹਾਂ ਕਿ ਅਸੀਂ ਯੂਜ਼ ਕਰ ਰਹੇ ਹਾਂ ਕਿ ਸਾਨੂੰ ਇਸ ਤਰ੍ਹਾਂ ਲੱਗਦਾ ਕਿ ਇਹ ਕੱਲ੍ਹ ਆਉਣਾ ਹੀ ਨਹੀਂ ਹੁੰਦਾ। ਸੋ ਉਹ ਜਿਹੜੀ ਇੱਕ ਮਾਨਸਿਕਤਾ ਨੂੰ, ਇੱਕ ਕੌਂਸ਼ੀਅਸਨੈਸ ਨੂੰ ਅਤੇ ਅਵੇਅਰਨੈਸ ਨੂੰ ਕ੍ਰੀਏਟ ਕਰਨ ਲਈ ਇਹ ਪ੍ਰੋਗਰਾਮ ਰਚਿਆ ਗਿਆ ਹੈ। ਤੁਸੀਂ ਆਪਣੇ ਗੁਰਦੁਆਰੇ, ਸਕੂਲ, ਕਾਲਜ ਦੇ ਵਿੱਚ ਕੁਝ ਇਹ ਅਜਿਹੇ ਕਦਮ ਚੁੱਕ ਸਕਦੇ ਹੋ ਜਿਹਦੇ ਨਾਲ ਤੁਸੀਂ ਮਾਤਾ ਧਰਤ ਨੂੰ ਪ੍ਰਿਜ਼ਰਵ ਕਰਨ ਲਈ ਅਤੇ ਉਹਨੂੰ ਹੀਲ ਕਰਨ ਦੇ ਲਈ ਜਿਹੜੇ ਸਹਾਇਕ ਹੋ ਸਕਦੇ ਨੇ। ਜਿਸ ਤਰ੍ਹਾਂ ਕਿ ਤੁਸੀਂ ਪਾਣੀ ਬਚਾਉਣ ਦੇ ਲਈ ਕੋਈ ਕਦਮ ਚੁੱਕ ਸਕਦੇ ਹੋ, ਜੇ ਤੁਹਾਨੂੰ ਕੋਈ ਵਗਦੀ ਟੂਟੀ ਨਜ਼ਰ ਆਉਂਦੀ ਹੈ ਉਹਨੂੰ ਰਿਪੇਅਰ ਕਰਾ ਦਿਉ, ਇਹ ਨਹੀਂ ਕਿ ਤੁਸੀਂ ਇਗਨੋਰ ਕਰੋ, ਕਿਉਂਕਿ ਹਰ ਜਿਹੜਾ ਪਾਣੀ ਦਾ ਤੁਪਕਾ ਜਿਹੜਾ ਵੇਸਟ ਜਾ ਰਿਹਾ ਇਹ ਆਉਣ ਵਾਲੇ ਜਨਰੇਸ਼ਨਸ ਲਈ ਨੁਕਸਾਨ ਹੋਏਗਾ। ਸਾਡੇ ਸਾਰਿਆਂ ਲਈ ਵੀ ਪਾਣੀ ਘੱਟ ਤੋਂ ਘੱਟ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਅਵੇਲੇਬਲ ਹੋਏਗਾ। ਸੋ ਇਸੇ ਤਰ੍ਹਾਂ ਵਾਟਰ ਹਾਰਵੈਸਟਿੰਗ ਦਾ ਤੁਸੀਂ ਕਦਮ ਚੁੱਕ ਸਕਦੇ ਹੋ ਆਪਣੇ ਸਕੂਲ, ਕਾਲਜ ਦੇ ਵਿੱਚ ਜਾਂ ਗੁਰਦੁਆਰਾ ਸਾਹਿਬ ਦੇ ਵਿੱਚ। ਇਸੇ ਤਰ੍ਹਾਂ ਤੁਸੀਂ ਔਰਗੈਨਿਕ ਫਾਰਮਿੰਗ ਸ਼ੁਰੂ ਕਰ ਸਕਦੇ ਹੋ ਆਪਣੇ ਕਿਚਨ ਦੇ, ਗਾਰਡਨਿੰਗ ਦਾ ਕੋਈ ਪ੍ਰੋਗਰਾਮ ਉਲੀਕਿਆ ਜਾ ਸਕਦਾ ਹੈ। ਆਪਣੇ ਨੇਬਰਹੁੱਡ ਦੇ ਵਿੱਚ ਤੁਸੀਂ ਸਫਾਈ ਕਰਕੇ ਉੱਥੇ ਦਰਖਤ ਲਗਾ ਸਕਦੇ ਹੋ। ਕੋਈ ਅਜਿਹਾ ਗਰੁੱਪ ਬਣਾ ਸਕਦੇ ਹੋ ਜੇ ਤੁਸੀਂ ਨੇਚਰ ਵਾਕ ਕਰੋ, ਕੋਈ ਬਾਈਸਾਈਕਲ ਰਾਈਡ ਲਈ ਜਾਓ, ਤੁਹਾਡੀ ਹੈਲਥ ਲਈ ਵੀ ਚੰਗਾ ਅਤੇ ਸਰਾਊਂਡਿੰਗਸ ਲਈ ਵੀ ਚੰਗਾ। ਸੋ ਇਸ ਕਿਸਮ ਦੇ ਕਈ ਕਦਮ ਚੁੱਕੇ ਜਾ ਸਕਦੇ ਨੇ। ਐਨਰਜੀ ਆਡਿਟ ਕਰਵਾਇਆ ਜਾ ਸਕਦਾ ਗੁਰਦੁਆਰਿਆਂ ਨੂੰ, ਦੇਖਿਆ ਜਾ ਸਕਦਾ ਕਿ ਕਿਸ ਤਰ੍ਹਾਂ ਅਸੀਂ ਈਕੋ ਫਰੈਂਡਲੀ ਬਣਾਇਆ ਜਾ ਸਕੇ। ਕਈ ਜਿਹੜੇ ਖਾਸ ਕਰਕੇ ਪੱਛਮ ਦੇਸ਼ਾਂ ਦੇ ਵਿੱਚ ਜਿਹੜੇ ਗੁਰਦੁਆਰੇ ਨੇ ਜਾਂ ਈਵਨ ਪੰਜਾਬ ਦੇ ਵਿੱਚ ਵੀ ਅੱਜ ਕੱਲ੍ਹ ਪੇਪਰ ਪ੍ਰੋਡਕਟ ਅਤੇ ਜੇ ਪਲਾਸਟਿਕ ਕੱਪ ਅਤੇ ਪਲੇਟਾਂ ਅਸੀਂ ਯੂਜ਼ ਕਰਨ ਲੱਗ ਗਏ ਹਾਂ, ਜਿਹਦਾ ਬਹੁਤ ਜ਼ਿਆਦਾ ਲੰਮੇ ਸਮੇਂ ਤੱਕ ਜਿਹੜਾ ਨੁਕਸਾਨ ਸਾਨੂੰ ਸਾਰਿਆਂ ਨੂੰ ਝੱਲਣਾ ਪੈਣਾ, ਉਸ ਨੂੰ ਵੀ ਆਪਾਂ ਸਵਿੱਚ ਕਰੀਏ, ਕੋਈ ਕਸੋਰੇ ਵਰਤੀਏ, ਪਤਲਾਂ ਵਰਤੀਏ, ਜਾਂ ਅਜਿਹੇ ਭਾਂਡੇ ਸਟੀਲ ਵਾਲੇ ਵਰਤੀਏ ਜਿਹਦੇ ਨਾਲ ਇਹ ਨੁਕਸਾਨ ਹੋਣਾ ਬੰਦ ਹੋ ਸਕੇ। ਅਤੇ ਜਿਹੜੇ ਪੱਛਮ ਦੇਸ਼ਾਂ ਦੇ ਗੁਰਦੁਆਰੇ ਨੇ ਉਹਨਾਂ ਨੂੰ ਅਪੀਲ ਹੈ ਕਿ ਤੁਸੀਂ ਡਿਸ਼ ਵਾਸ਼ਿੰਗ ਸਿਸਟਮਸ ਲਗਾਓ, ਅੱਜ ਕੱਲ੍ਹ ਬੜੇ ਐਫੀਸ਼ੀਐਂਟ, ਘੱਟ ਤੋਂ ਘੱਟ ਐਨਰਜੀ ਯੂਜ਼ ਕਰਨ ਵਾਲੇ, ਘੱਟ ਪਾਣੀ 'ਚ ਵਰਤਣ ਵਾਲੇ ਜਿਹੜੇ ਇੱਦਾਂ ਅਜਿਹੀਆਂ ਮਸ਼ੀਨਾਂ ਆ ਗਈਆਂ ਨੇ ਜਿਨ੍ਹਾਂ ਨੂੰ ਤੁਸੀਂ ਆਪਣੇ ਗੁਰਦੁਆਰਿਆਂ 'ਚ ਲਗਵਾ ਸਕਦੇ ਹੋ। ਸੋ ਇੱਦਾਂ ਦੇ ਕਈ ਕਦਮ ਚੁੱਕੇ ਜਾ ਸਕਦੇ ਨੇ। ਅਸੀਂ ਇੰਟਰਨੈਸ਼ਨਲ ਸੀਨ ਦੇ ਉੱਤੇ ਵੀ ਅਤੇ ਲੋਕਲ ਸੀਨ ਦੇ ਉੱਤੇ ਵੀ ਅਸੀਂ ਵੱਧ ਤੋਂ ਵੱਧ ਲੋਕਾਂ ਤੱਕ ਇਹ ਗੁਰੂ ਨਾਨਕ ਦੇਵ ਜੀ ਦਾ ਮੈਸੇਜ ਪਹੁੰਚਾਉਣਾ ਚਾਹੁੰਦੇ ਹਾਂ ਕਿ ਪਵਣ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਅਤੇ ਨਾਲ ਹੀ ਮੇਰੀ ਬੇਨਤੀ ਹੈ ਸਾਰੇ ਵੀਰਾਂ ਭੈਣਾਂ ਨੂੰ ਜਿਹੜੇ ਆਪਣੇ ਆਪ ਨੂੰ ਪੰਜਾਬੀ ਕਹਿੰਦੇ ਨੇ, ਆਪਾਂ ਜੇ ਪੰਜਾਬ ਬਾਰੇ ਸੋਚਣਾ ਤਾਂ ਸਭ ਤੋਂ ਬੜਾ ਇੱਕ ਇੰਪੋਰਟੈਂਟ ਚੀਜ਼ ਸਾਨੂੰ ਸੋਚਣ ਦੀ ਲੋੜ ਹੈ ਕਿ ਪੰਜਾਬ ਦੇ ਫਾਰਮਰਸ ਜਿਹੜੇ ਨੇ ਉਹ ਇੱਕ ਅਜਿਹੇ ਵਿਸ਼ਵ ਸਾਈਕਲ ਦੇ ਵਿੱਚ ਫਸੇ ਹੋਏ ਨੇ ਕਿ ਅਸੀਂ ਕੈਮੀਕਲ ਬੇਸਡ ਜਿਹੜੀ ਫਾਰਮਿੰਗ ਕਰਦੇ ਹਾਂ, ਜਿਹੜਾ ਵੀ ਅਸੀਂ ਕੁਛ ਉੱਥੇ ਅਨਾਜ ਉਗਾ ਰਹੇ ਹਾਂ ਉਹਦੇ 'ਚ ਇੰਨਾ ਕੁ ਪੈਸਟੀਸਾਈਡ ਕੈਮੀਕਲ ਪਾਉਂਦੇ ਹਾਂ ਕਿ ਉਹਦੇ ਨਾਲ ਸਾਨੂੰ ਸਾਰਿਆਂ ਨੂੰ ਨੁਕਸਾਨ ਹੋ ਰਿਹਾ, ਧਰਤੀ ਨੂੰ ਨੁਕਸਾਨ ਹੋ ਰਿਹਾ। ਇਸ ਚੀਜ਼ ਨੂੰ ਰੋਕਣ ਲਈ ਵੀ ਈਕੋਸਿੱਖ ਚਾਹੁੰਦੀ ਹੈ ਕਿ ਵੱਧ ਤੋਂ ਵੱਧ ਲੋਕਾਂ ਨੂੰ ਇਹਦੇ ਬਾਰੇ ਜਗਾਇਆ ਜਾਵੇ ਅਤੇ ਅਸੀਂ ਸਾਰੇ ਰਲ ਕੇ ਅਜਿਹੇ ਕਦਮ ਚੁੱਕੀਏ ਕਿ ਧਰਤੀ ਨੂੰ ਘੱਟ ਨੁਕਸਾਨ ਪਹੁੰਚੇ। ਅਤੇ ਜਿਹੜਾ ਰੱਬ ਦਾ ਵਾਸਤਾ ਸਾਰੇ ਫਾਰਮਰ ਵੀਰਾਂ ਭੈਣਾਂ ਨੂੰ ਕਿ ਆਪਣੀਆਂ ਜਿਹੜੀਆਂ ਫਸਲਾਂ ਨੂੰ ਅੱਗ ਨਾ ਲਾਓ, ਜਦੋਂ ਤੁਹਾਡੀ ਫਸਲ ਖਤਮ ਹੋ ਜਾਂਦੀ ਹੈ ਉਹਦਾ ਕੋਈ ਹੋਰ ਇਲਾਜ ਲੱਭੋ, ਉਹਦਾ ਦੇ ਕਈ ਇਲਾਜ ਲੱਭੇ ਜਾ ਸਕਦੇ ਨੇ। ਪੰਚਾਇਤਾਂ ਨੂੰ ਅਪੀਲ ਹੈ, ਆਪਣੇ ਸਾਰੇ ਜਿੰਨੇ ਬਾਹਰ ਬੈਠੇ NRI ਵੀਰਾਂ ਭੈਣਾਂ ਨੂੰ ਬੇਨਤੀ ਹੈ ਕਿ ਤੁਸੀਂ ਪੰਜਾਬ ਦੇ ਵਿੱਚ ਆਪਣੇ ਵੀਰਾਂ ਭੈਣਾਂ ਨੂੰ ਇਹ ਜਿਹੜਾ ਆਪਾਂ ਕਦਮ ਚੁੱਕਦੇ ਹਾਂ ਜਿਹਦੇ ਨਾਲ ਸਾਰਿਆਂ ਨੂੰ ਨੁਕਸਾਨ ਹੁੰਦਾ ਹੈ, ਜਿਹੜਾ ਵਾਤਾਵਰਨ ਪ੍ਰਦੂਸ਼ਿਤ ਹੁੰਦਾ, ਸਰਕਾਰਾਂ ਨੇ ਕੰਮ ਘੱਟ ਕਰਨੇ ਹੁੰਦੇ ਨੇ, ਇਹ ਸਾਨੂੰ ਆਪਾਂ ਨੂੰ ਸਾਰਿਆਂ ਨੂੰ ਆਪ ਹੀ ਕਦਮ ਚੁੱਕਣੇ ਪੈਣੇ ਨੇ। ਸੋ ਅਜਿਹੇ ਕੋਆਪਰੇਟਿਵਸ ਬਣਾਏ ਜਾ ਸਕਦੇ ਨੇ, ਇਹਦੇ ਬਾਰੇ ਵੀ ਅਸੀਂ ਕਦਮ ਚੁੱਕਦੇ ਹਾਂ। ਜਿੱਦਾਂ ਦਰਬਾਰ ਸਾਹਿਬ ਦੇ ਵਿੱਚ ਔਰਗੈਨਿਕ ਲੰਗਰ ਬਣਾਉਣ ਚਲਾਉਣ ਦਾ
ਜਿਹੜਾ ਇਹ ਕੰਮ ਈਕੋਸਿੱਖ ਵੱਲੋਂ ਸ਼ੁਰੂ ਕੀਤਾ ਗਿਆ, ਐਸ ਜੀ ਪੀ ਸੀ ਨਾਲ ਕੰਮ ਕੀਤਾ ਗਿਆ, ਅਸੀਂ ਚਾਹੁੰਦੇ ਹਾਂ ਕਿ ਬਾਕੀ ਹੋਰ ਗੁਰਦੁਆਰਿਆਂ ਦੇ ਵਿੱਚ ਵੀ ਇਸ ਤਰ੍ਹਾਂ ਔਰਗੈਨਿਕ ਫਾਰਮਿੰਗ ਸ਼ੁਰੂ ਹੋਵੇ, ਅਤੇ ਤੁਸੀਂ ਆਪਣੇ ਮੁਹੱਲੇ ਵਾਲੇ ਤੁਸੀਂ ਰਲ ਕੇ ਲੋਕਲ ਫਾਰਮਰਸ ਦੇ ਨਾਲ ਇਸ ਕਿਸਮ ਦਾ ਇੱਕ ਸਾਂਝ ਬਣਾ ਸਕਦੇ ਹੋ ਕਿ ਉਹ ਕੈਮੀਕਲ ਫਰੀ ਅਨਾਜ ਉਗਾਏ, ਸਬਜ਼ੀਆਂ ਉਗਾਏ, ਫਲ ਫਰੂਟ ਉਗਾਏ, ਅਤੇ ਤੁਸੀਂ ਉਹਦੇ ਤੋਂ ਖਰੀਦੋ। ਜਿਹੜਾ ਇੱਕ ਤਾਂ ਤੁਹਾਨੂੰ ਵਧੀਆ ਚੀਜ਼ ਮਿਲੇਗੀ, ਫਾਰਮਰ ਨੂੰ ਆਪਣੀ ਕੀਤੀ ਜਿਹੜੀ ਮਿਹਨਤ ਦਾ ਫਲ ਉਸੇ ਵੇਲੇ ਮਿਲ ਜਾਏਗਾ, ਅਤੇ ਇਹ ਵਿਨ ਵਿਨ ਸਿਚੁਏਸ਼ਨ ਹੈ। ਇਹ ਜਿਹੜੇ ਛੋਟੇ ਛੋਟੇ ਪ੍ਰੋਗਰਾਮ ਤੁਸੀਂ ਹਰ ਆਪਣੇ ਘਰ ਮੁਹੱਲੇ ਦੇ ਵਿੱਚ, ਸਕੂਲਾਂ ਕਾਲਜਾਂ ਦੇ ਵਿੱਚ ਸ਼ੁਰੂ ਕਰ ਸਕਦੇ ਹੋ। ਉੱਥੇ ਫਾਰਮਰਸ, ਲੋਕਲ ਫਾਰਮਰਸ ਨੂੰ ਸਪੋਰਟ ਕਰੋ, ਤਾਂ ਕਿ ਇਹ ਜਿਹੜਾ ਅਸੀਂ ਸਾਰੇ ਰਲ ਮਿਲ ਕੇ ਇਹ ਮੈਸਿਵ ਐਕਸ਼ਨ ਚੁੱਕੀਏ। ਇਹ ਸਾਰਾ ਕੁਛ ਕੰਮ ਈਕੋਸਿੱਖ ਵੱਲੋਂ ਕੀਤਾ ਜਾਂਦਾ, ਅਤੇ ਇਸੇ ਲਈ ਹੀ ਮਾਰਚ 14 ਨੂੰ ਅਸੀਂ ਡੈਜ਼ਿਗਨੇਟ ਕੀਤਾ ਸੀਗਾ ਕਿ ਸਿੱਖ ਇਨਵਾਇਰਮੈਂਟ ਡੇ ਜਦੋਂ ਹੋਏਗਾ ਇਹਨਾਂ ਇਸ਼ੂਜ਼ ਬਾਰੇ ਅਸੀਂ ਗੱਲ ਕਰਾਂਗੇ, ਗੁਰਦੁਆਰਿਆਂ 'ਚ ਗੱਲਾਂ ਹੋਣਗੀਆਂ, ਗੁਰੂ ਹਰ ਰਾਏ ਜੀ ਬਾਰੇ ਵਿਚਾਰ ਵਟਾਂਦਰਾ ਹੋਏਗਾ, ਅਤੇ ਉਹਨਾਂ ਦਾ ਦਿੱਤਾ ਮੈਸੇਜ ਅਸੀਂ ਆਪਣੇ ਅਮਲੀ ਰੂਪ ਦੇ ਵਿੱਚ ਲਿਆਉਣ ਲਈ, ਕੁਝ ਕਦਮ ਚੁੱਕਣ ਦੇ ਲਈ ਪ੍ਰੇਰਿਤ ਹੋਵਾਂਗੇ। ਸੋ ਇਸ ਕਰਕੇ ਸਾਰਿਆਂ ਨੂੰ ਬੇਨਤੀ ਹੈ, ਸਿੱਖ ਵਾਤਾਵਰਨ ਦਿਵਸ ਜਿੱਥੇ ਕਿਤੇ ਵੀ ਹੋ, ਆਸਟ੍ਰੇਲੀਆ, ਇੰਗਲੈਂਡ, UK, ਕੈਨੇਡਾ, ਕੈਨੀਆ, ਸਿੰਗਾਪੁਰ, ਜਿੱਥੇ ਕਿਤੇ ਵੀ ਹੋ, ਧਰਤੀ ਨੂੰ ਹੀਲਿੰਗ ਦੀ ਲੋੜ ਹੈ। ਹਰ ਪੱਖੋਂ ਇਨਸਾਨ ਇਸ ਵੇਲੇ ਧਰਤੀ ਨੂੰ ਨੁਕਸਾਨ ਪਹੁੰਚਾ ਰਿਹਾ, ਅਤੇ ਜੇ ਧਰਤੀ ਦੇ ਮਿੱਤਰ, ਜਿੱਦਾਂ ਗੁਰੂ ਨਾਨਕ ਦੇਵ ਜੀ ਨੇ ਕਿਹਾ ਨਾ ਵੀ ਨਾਨਕ ਦੁਨੀਆ ਕੈਸੀ ਹੋਈ, ਸਾਲਕ ਮਿੱਤ ਨਾ ਰਹੇ ਹੋ ਕੋਈ, ਕਿ ਜੇ ਵੀ ਮਿੱਤਰ ਹੀ ਕੋਈ ਨਜ਼ਰ ਨਹੀਂ ਆ ਰਹੇ, ਸਾਰੇ ਦੁਸ਼ਮਣ ਹੀ ਦੁਸ਼ਮਣ ਨਜ਼ਰ ਆ ਰਹੇ ਨੇ, ਹਰ ਪਾਸੇ ਹਰ ਬੰਦਾ ਲੁੱਟਣ ਦੀ ਝਾਕ ਦੇ ਵਿੱਚ ਹੈ, ਪਰ ਅਸੀਂ ਦੇਣ ਵਾਲੇ ਬਣੀਏ, ਅਸੀਂ ਧਰਤੀ ਨੂੰ ਬਚਾਉਣ ਵਾਲੇ ਬਣੀਏ, ਅਸੀਂ ਧਰਤੀ ਨੂੰ ਮੋਢਾ ਦੇਣ ਵਾਲੇ ਬਣੀਏ। ਸੋ ਮਾਤਾ ਧਰਤ ਦਾ ਜਿਹੜਾ ਇਹ ਸੰਦੇਸ਼ ਹੈ, ਇਹਨੂੰ ਦ੍ਰਿੜ ਕਰਵਾਉਂਦਿਆਂ ਹੋਇਆਂ ਸਿੱਖ ਵਾਤਾਵਰਨ ਦੇ ਵਿੱਚ ਆਪਾਂ ਸਾਰੇ ਰਲ ਮਿਲ ਕੇ ਮਨਾਈਏ, ਅਤੇ ਛੋਟੇ ਛੋਟੇ ਬੱਚਿਆਂ ਤੋਂ ਲੈ ਕੇ ਅਡਲਟਸ ਤੱਕ ਸਾਰੇ ਇਸ ਮੈਸੇਜ ਨੂੰ ਰਿਪੀਟ ਕਰੀਏ, ਦੁਹਰਾਈਏ, ਅਤੇ ਅਸੀਂ ਰੋਜ਼ ਦੁਹਰਾਉਂਦੇ ਹਾਂ ਪਵਣ ਗੁਰੂ ਪਾਣੀ ਪਿਤਾ, ਹਰ ਗੁਰਦੁਆਰੇ 'ਚ ਚਾਰ ਚਾਰ ਵਾਰੀ ਦਿਨ ਵਿੱਚ ਅਸੀਂ ਸਾਰੇ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਅਸੀਂ ਨਿੱਜੀ ਤੌਰ ਦੇ ਉੱਤੇ ਨਿਤਨੇਮ ਕਰਦੇ ਹਾਂ, ਇਹ ਮੈਸੇਜ ਦੁਹਰਾਉਂਦੇ ਹਾਂ, ਪਰ ਅਮਲੀ ਰੂਪ ਘੱਟ ਉਸ ਪਾਸੇ ਧਿਆਨ ਦਿੰਦੇ ਹਾਂ। ਸੋ ਆਓ ਰਲ ਮਿਲ ਕੇ ਸਿੱਖ ਵਾਤਾਵਰਨ ਦਿਵਸ ਮਨਾਈਏ, ਗੁਰੂ ਹਰ ਰਾਏ ਪਾਤਸ਼ਾਹ ਨੂੰ ਯਾਦ ਕਰਦਿਆਂ ਹੋਇਆਂ ਧਰਤੀ ਨੂੰ ਬਚਾਉਣ ਲਈ ਵਚਨਬੱਧ ਹੋਈਏ ਅਤੇ ਕਦਮ ਚੁੱਕੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।